अज पता लगूगा अपनिया कमियां का, तो कमियां पता थोनू थोड़िया लगनिया जरूरी ने, नहीं थोनू बहम हो जाता भी बई बस ऐसी ऐसी हैं, बाकी सारे तो चलते ही है। पहली बार मिल रहे हैं कमियां थोड़ा थोड़े बहरला बंदा ही थोड़ा दस सकता है जिहड़ा पहली बार थोड़ी चीज़ कोई चला रहा है। ਕਿਰਾ ਬੰਦਾ ਇਹ ਦੂਰ ਤੋਂ ਸਾਡੇ ਪਿੰਡ 'ਚ ਤਾਂ ਕੋਈ ਹੈ ਨਹੀਂ। ਅੱਛਾ, ਤਾਂ ਨਾਲ ਲੈ ਕੇ ਆਇਆ ਛੁੱਟੀਆਂ ਛੱਡਦੇ ਅਸੀਂ ਫੁੱਲ ਉੱਥੇ ਕੱਲੀ ਕੱਲੀ ਚੀਜ਼ ਸ਼ੁਰੂ ਉੱਧਰ ਸਾੜ ਦੱਸੂ ਨਾਲੇ ਆ ਕੇ ਐਂ ਵੀ ਹਾਂ ਆਹ ਚੀਜ਼ ਆਏ ਆ ਐਂ ਕਰਨ ਵਾਲੀ ਐਂ ਦੱਸੋ ਕੱਢਦਾ ਨੁਕਸੇ ਦਾ ਮਤਲਬ ਵਧੀਆ ਫੁੱਲ ਫੁੱਲ ਜੀ ਮੈਂ ਦੇਖਨੇ ਕਿੰਨੇ ਕੱਢਦਾ ਫਿਰ। ਅੱਛਾ ਵੀ ਚੱਲ ਠੀਕ ਆ ਯਾਰ, ਇਹਨੇ ਆਪਦੀ ਪੂਰੀ ਐਂ ਮਨ ਖੁਸ਼ ਕਰਨਾ ਜਦੋਂ ਇਹਦਾ ਫੇਰ ਉਤਰੂਗਾ ਇਹ। हाँ जी दोस्तों, जिंदगी दी खेडां दे विच एक बार फिर तुहाडा स्वागत है। वीडियो की शुरुआत करते हैं बई, एक फोर्ड 3600 दे इंजन फिट हो रहा है तो उहदे पावर स्टेयरिंग की फिटिंग शायद मैं इस वीडियो दे विच तुहानू दिखा दां, ते नाल जिहड़े अपने पहले ट्रैक्टर तैयार होए हुए ने उन्हां ते निगाह मारदे एक नवा फोर्ड ट्रैक्टर अपने कोल मॉडिफाई होने लिए हो रहा है। जिहड़े जिहड़े काम चल रहे सारे ते निगाह परवाऊंगा, नाल बने रहो। फेसबुक वाले वीडियो शेयर जरूर कर दिया करो, तो यूट्यूब वाले चैनल सबसक्राइब करके रखो बई। तो वीडियो शुरू अपना जिहड़ा बई ईपीआई वाला हिस्सा पहला मैं दिखाया सीगा तुहानू, ते इहदा काम हुण शुरू हो चुका है। क्लच प्रैशर प्लेट सारा कुछ नवा पिया, इंजन यदा अटैच कर दिता है। प्रैशर प्लेट वाले मैं हूँ तो थोड़ा सिर्फ कल पीपे डब्बी दिखा सकता खाली बई, वो पा दिता है। तो ये उत्ते यार एम आसी आ पे ने डब्बे यार, ये तो हम डब्बे रह गए बस कल, मैं है नहीं सी असं राइड से गए हुए जो इन्होंने काम करता, पर निगाह थोड़ी मैं फिर भी जरूर मरवाऊंगा बई, जो काम नवा होया होगा लाइट ला लेने का। आ देख लो प्रैशर प्लेट, प्रैशर प्लेट नवी पै गई, क्लच प्लेट नवी पै गई हैगी, तो फ्राई व्हील नवा पै चुका है। तो हूँ भाई इंजन तो आ चुके हैं, इस तो बाद बस ये पावर स्टेयरिंग की फिटिंग शुरू हो जूगी, तो थोड़ा बहुत काम दो चार दिन के पराटा सुन जूगा। तो यदि परफॉर्मेंस ज़्यादा देख ध्यान देने वाली होगी क्योंकि अपने पहली बार ईपीआई हिस्सा लाया है, तो यदि परफॉर्म की करता हिस्से के उत्ते ज़्यादा मैटर करती है जी। तो उही ऐ लो भी एक एक्सपैरीमेंट ही है, साड़ी कोशिश होंगी है भी ऐ लो भी जे आप हूँ ऐतकी इस बार पिछे हैवी हो गया उस हिसाब न अपने फ्राई पहला आप जो फ्राई व्हील हैगा पहला भी चला दें होंगे वो ही सुराख बज के उही चले जाना होंगे, पर जे हूँ ट्रैक्टर क्योंकि पिछों हल्का होंगे गा ऐतकी हूँ पिछों हैवी हो गया, इस करके क्लच सारा कुछ अपने हैवी पाने की कोशिश की हैगी। तो यह चलो काम चल रहा, तो अपने को दो भरा अपने आए हुए ने बाई की वाले ठीक है जी बहुत वधिया जी। कि पिंड है बई? पिंड गैल बरनाले को। नाम की है गुरजीत। गुरजीत सिंह जी, तो भाई जी थोड़ा नाम? सत श्रीकाल जी, मेरा नाम कुलदीप सिंह चहल जी। तो बई होर ने भी ट्रैक्टर तैयार करवाना है, मैं बई होर कहा मैं चलो ऐसी एक तो यार मैं पहला वीडियो के मैं दिखा नहीं सके, एक ट्रैक्टर खेत खड़ा रेडी होया भी वह परफॉर्म की करता, एक बई और आए हुए ने गए इन्होंने ट्रैक्टर तैयार करवाना है, नाले तो यह उन्होंने चला के देख लैन। जिहड़ा बंदा ट्रैक्टर चला जिहदे कोल पहला फोर्ड रखे हुए हैं या ट्रैक्टर रखे हुए हैं उन्होंने तो बई सैल्फ मारन सारी पता लग जाता भी चीज़ की है भी किवें दा काम होया होया है। तो उस हिसाब से बई होर टेस्ट करवाने आप, बई होरी चला के देखेंगे इन्हों खेत लैके चल रहे हैं। तो अगली वीडियो आप अपनी खेत वाली वर्कशॉप से शुरू कर दें। चलो सीटा हैवी आ चुकिया ने गियां, होर जे किसी भरा ने जिहड़े जिहड़े ए सीट बारे जिन्हां नूं पता है उन्होंने कोई खरीदनी चाहते हैं कि वो साढ़े को खरीद सकते हैं। तो अपनी खेत वाली वर्कशॉप आ चुके हैं, तो उ एक बार थोड़ी निगाह मरवा दा ट्रैक्टर जेडे जेडे खड़े ने गे, यदा तो काम चल रहा इंजन लक्की वीरे को गया होगा, फोर्ड 600 खड़ा है वो भी टैस्टिंग से खड़ा वो, तो इधर खड़ा भाई इधर फोर्ड 3600 एक होर आया कल आएगा, ये यदि मैं एक बार निगाह मरवा दा ताकड़ा ये कल आएगा दोबारे पहला ने खोलते बई, तो आ ट्रैक्टर आएगा ये 1982 मॉडल है बई, तो इनू भी अपने जमा नवा बनाने गा आने वाले टाइम के मैं कम थोड़ा चाहता दिखाऊंगा। तो इस बाद मैसी का काम हाले शुरू नहीं करना, बई होर कहते करा, तो फोर्ड 600 है जोड़ा यदा मकैनिकल काम डन होया पाएगा, तेल घटा दिता पहला धुआं मारता से ना जान के असी तेल बधाया हुआ फुल छड़ा हुआ भी इन चलन के नाले रवा हो जूगा,
ਤੇ ਹੁਣ ਇਹਦਾ ਤੇਲ ਤੂਲ ਘਟਾ ਦਿੱਤਾ ਹੈਗਾ ਬਸ ਇਹਦੀ ਇੱਕ ਵਾਰ ਟੈਸਟਿੰਗ ਕਰਨੀ ਜ਼ਰੂਰੀ ਹੈ ਉਸ ਤੋਂ ਬਾਅਦ ਜਦੋਂ ਜਿਹੜੇ ਕਸਟਮਰ ਨੇ ਉਹਨਾਂ ਨੂੰ ਆ ਕੇ ਕਹਾਂਗੇ ਵੀ ਤਸੱਲੀ ਕਰ ਲਓ ਬਾਈ ਉਸ ਤੋਂ ਬਾਅਦ ਪੇਂਟ 'ਤੇ ਲੱਗੂ ਜਦੋਂ ਤੱਕ ਜਮ੍ਹਾਂ ਤਸੱਲੀ ਨਹੀਂ ਹੁੰਦੀ ਉਦੋਂ ਤੱਕ ਇਹ ਪੇਂਟ 'ਤੇ ਨਹੀਂ ਲੱਗਦਾ ਹੈਗਾ ਅਤੇ ਉਦੋਂ ਬਾਅਦ ਬਾਈ ਹੋਰੀ ਇਹੋ ਜਿਹਾ ਟਰੈਕਟਰ ਤਿਆਰ ਕਰਾਉਣਾ ਚਾਹੁੰਦੇ ਨੇ ਇੱਕ ਅਤੇ ਇਹ ਟਰੈਕਟਰ ਆਪਾਂ ਨੇ ਇੱਕ ਪਹਿਲਾਂ ਤਿਆਰ ਕੀਤਾ ਹੋਇਆ ਹੈਗਾ ਇਹਦੀ ਆਪਾਂ ਸੈਲਫ ਮਾਰ ਕੇ ਬਾਈ ਹੋਰਾਂ ਨੂੰ ਦੇ ਦਿੰਦੇ ਹਾਂਗੇ ਟੈਸਟ ਕਰਨਗੇ ਚਲਾਉਣਗੇ ਅਤੇ ਉਦੋਂ ਬਾਅਦ ਜਿਹੜੀਆਂ ਦਿੱਕਤਾਂ ਲੱਗਣਗੀਆਂ ਜਾਂ ਇਹਨਾਂ ਨੂੰ ਪਸੰਦ ਆਉਂਦਾ ਇਹਨਾਂ ਦਾ ਵੀ ਕੀ ਕਹਿਣਾ ਹੈਗਾ ਟਰੈਕਟਰ ਬਾਰੇ ਜਾਂ ਟਰੈਕਟਰ ਦੇ ਜ਼ੋਰ ਬਾਰੇ ਸਾਡਾ ਤਿਆਰ ਕੀਤਾ ਹੋਇਆ ਕਿਉਂਕਿ ਆਪ ਤਾਂ ਅਸੀਂ ਚਲਾ ਕੇ ਤੁਹਾਨੂੰ ਬਹੁਤ ਵਾਰ ਦਿਖਾਇਆ ਪਰ ਹੁਣ ਬਾਈ ਹੋਰੀ ਆਏ ਹੋਏ ਨੇ ਅਤੇ ਉਹ ਦੱਸਣਗੇ ਇਹਦੇ ਬਾਰੇ ਅਤੇ ਐਂ ਕੋਈ ਕਰਕੇ ਹੋਰ ਦਿਖਾਵੇ ਤਾਂ ਜ਼ਰੂਰ ਹਿੰਮਤ ਇੰਨੀ ਕੋਈ ਹੋਵੇ ਘਰੇ ਇਹ ਚੀਜ਼ ਦੀ ਕਿਉਂ ਬਾਈ ਹਾਂਜੀ ਹਾਂਜੀ ਆਪਾਂ ਕੋਈ ਉਹ ਨਹੀਂ ਕਰਦੇ ਵੀ ਕੋਈ ਜੇ ਤੁਹਾਨੂੰ ਨੁਕਸ ਲੱਗੂ ਉਹ ਵੀ ਸਾਨੂੰ ਦੱਸਿਓ ਅਸੀਂ ਉਹ 'ਚ ਸੁਧਾਰ ਕਰਾਂਗੇ ਠੀਕ ਹੈ ਜੇ ਤੁਹਾਨੂੰ ਕੋਈ ਵਧੀਆ ਲੱਗਿਆ ਉਹ ਵੀ ਸਾਨੂੰ ਦੱਸਿਓ ਠੀਕ ਹੈ ਜੀ ਇਹਦਾ ਕੀ ਹੋਇਆ ਤੇਲ ਬ੍ਰੇਕਾਂ ਹੋਈਆਂ ਨੇ ਉੱਚੇ ਪੈਰਦਾਨ ਕਰਨੇ ਨੇ ADI ਇੰਜਨ ਹੈ ਡੂਅਲ ਕਲੱਚ ਹੈ ਪਾਵਰ ਸਟੀਅਰਿੰਗ ਹੈ ਅਤੇ ਬਾਕੀ ਜਿਵੇਂ ਟੋਪ ਟਰੈਕਟਰ ਹੁੰਦਾ ਹੈਗਾ ਨਵਾਂ ਫਾਰਮ ਟਰੈਕ ਵਾਲਾ ਉਵੇਂ ਹੋਊਗਾ ਅਤੇ ਆਹ ਸਾਨੇ ਇਹ ਇਹਦਾ ਨਹੀਂ ਹੈਗਾ ਇਹ ਸਿਰਫ ਸਾਨੇ ਏਅਰ ਕਲੀਨਰ ਲਾਉਣ ਵਾਸਤੇ ਆਹ ਤਿਆਰ ਕਰਕੇ ਰੱਖੀ ਹੋਈ ਹੈ ਸ਼ੋ ਵੀ ਏਅਰ ਕਲੀਨਰ ਲੱਗ ਜੇ ਅਤੇ ਟਰੈਕਟਰ ਟੈਸਟਿੰਗ ਕਰਦਾ ਹੋ ਜੇ ਇਹ ਸਿਰਫ ਉਹਦੇ ਕਰਕੇ ਆਹ ਸ਼ੋ ਐਂ ਤਿਆਰ ਕਰਕੇ ਰੱਖੀ ਹੋਈ ਹੈ ਇੰਨੀ ਪੁੱਟੀ ਨਹੀਂ ਭਰੀ ਜਾਂਦੀ ਹੁੰਦੀ ਹੈਗੀ ਚਲੋ ਵੀ ਬਾਈ ਹੋਰਾਂ ਨੇ ਸਟਾਰਟ ਕਰ ਲਿਆ ਹੈਗਾ ਅਤੇ ਆਪਾਂ ਨੂੰ ਆਪਣੀ ਚੀਜ਼ ਦੀ ਘਾਟ ਵੱਧ ਦਾ ਪਤਾ ਲੱਗ ਜੂਗਾ ਅਤੇ ਬਾਈ ਹੋਰਾਂ ਨੂੰ ਇੱਕ ਜਿਹੜੀ ਚੀਜ਼ ਇਹ ਬਣਾਉਣਾ ਚਾਹੁੰਦੇ ਨੇ ਉਹ ਚੀਜ਼ ਦਾ ਪਤਾ ਲੱਗ ਜੂਗਾ ਵੀ ਇਹ ਟੈਸਟਿੰਗ ਕਰਕੇ ਇਹਨਾਂ ਨੂੰ ਹੈ ਨਾ ਬਬਲੂ ਮਾੜਾ ਜਿਹਾ ਹਲ ਪਾਈ ਲੈ ਯਾਰ ਇਹਦੀ ਟੈਸਟਿੰਗ ਵੀ ਦੇਖ ਲੈਣੀ ਪੰਦਰਾਂ ਦਿਨਾਂ ਬਾਅਦ ਸਟਾਰਟ ਕੀਤਾ ਅੱਜ ਕਿਹੜੀ ਭਾਫ ਕਹਿ ਰਹੇ ਸੀ ਬਾਈ ਹਟ ਗਈ ਭਾਈ ਬਾਈ ਕਹਿੰਦਾ ਭਾਫ ਜੀ ਦਿਖਾ ਰਿਹਾ ਹਟ ਜੂਗਾ ਕਈ ਮਾਰ ਅਸੀਂ ਜਿਵੇਂ ਜ਼ੋਰ ਵੱਧ ਲਵਾਉਣਾ ਹੋਵੇ ਤੇਲ ਜਿੰਨਾ ਮਰਜ਼ੀ ਵਧਾ ਲਓ ਯਾਰ ਉਹਨਾਂ ਧੂਆ ਮਾਰੂਗਾ ਨਹੀਂ ਹਟ ਗਿਆ ਤੇਲ ਵੱਧ ਕਿਰਦਾ ਖੜਾ ਕਰਕੇ ਸਟਾਰਟ ਕਰਿਆ ਤੇਲ ਵੱਧ ਵਧਾ ਲਓ ਜਿੰਨਾ ਮਰਜ਼ੀ ਤੇਲ ਘਟਾ ਲਓ ਉਹ ਜਿਹਾ ਜੋੜ ਦਵਾ ਲਾਂਗੇ ਜਾਇਆ ਜਾ ਜੇ ਤੇਲ ਖਾਊਗਾ ਡੀਜ਼ਲ ਖਾਊਗਾ ਧੂਆ ਤਾਂ ਮਾਰੂਗਾ ਇਹ ਤਾਂ ਮਾਰੂਗਾ ਹਾਂ ਇਹੀ ਚੀਜ਼ ਹੁੰਦੀ ਆਪਾਂ ਹਲ ਪਾਉਣੇ ਆ ਥੋੜ੍ਹਾ ਜਿਹਾ ਚਲਾ ਕੇ ਵੀ ਦੇਖੋ ਬਾਈ ਜਿਵੇਂ ਜਿਵੇਂ ਗਰਮ ਹੋਈ ਜਾਊ ਆਵਾਜ਼ ਬਦਲ ਜੂ ਇਹਦੀ ਹਾਂ ਸ਼ਾਰਟ ਤੁਹਾਨੂੰ ਅੱਗੇ ਕਰਦੇ ਆ ਤੇ ਹਲ ਪਾਉਣੇ ਇਹਦੇ ਵਿੱਚ ਬਾਈ ਹਲੇ ਐਂ ਬਿਨਾਂ ਉਹ ਤੋਂ ਮੈਂ ਹਲ ਹੁਲ ਪਾ ਲਾ ਇੱਕ ਵਾਰ ਚਲਾ ਕੇ ਗਰਮ ਕਰਕੇ ਦੇਖ ਰਿਹਾ ਹੈਗਾ ਅਤੇ ਚਲਾ ਰਿਹਾ ਉਸ ਤੋਂ ਬਾਅਦ ਹਲ ਹੁਲ ਪਾ ਕੇ ਅੱਜ ਮੈਂ ਪਹਿਲਾਂ ਵੀ ਦੱਸਿਆ ਜਿਹਾ ਪਾਣੀ ਲਾਉਣ ਵਾਲਾ ਇਹ ਤਾਂ ਜਮਾਂ ਬਾਈ ਬਣਾ ਰੱਖੀ ਆਪਾਂ ਨੇ ਰਾਜਸਥਾਨ ਵਾਲਾ ਦੇ ਤਾਂ ਟਾਇਰ ਖੜ੍ਹੇ ਟਰੈਕਟਰ ਦਾ ਟਾਇਰ ਦੱਬ ਜਾਂਦਾ ਇੱਕ ਵਾਰ ਬਾਈ ਦੱਬਦੀ ਤਸੱਲੀ ਕਰ ਰਿਹਾ ਉਸ ਤੋਂ ਬਾਅਦ ਆਪਾਂ ਹਲ ਪਾ ਲਾਂਗੇ ਅੱਜ ਪਤਾ ਲੱਗੂਗਾ ਆਪਣੀਆਂ ਕਮੀਆਂ ਦਾ ਅਤੇ ਕਮੀਆਂ ਪਤਾ ਤੁਹਾਨੂੰ ਤੁਹਾਡੀਆਂ ਲੱਗਣੀਆਂ ਜ਼ਰੂਰੀ ਨੇ ਨਹੀਂ ਤੁਹਾਨੂੰ ਵਹਿਮ ਹੋ ਜਾਂਦਾ ਵੀ ਬਾਈ ਬਸ ਐਸੀ ਹੈ ਬਾਕੀ ਸਾਰੇ ਤਾਂ ਚੱਲਦੇ ਹੀ ਆ ਕੰਮ ਠੀਕ ਹੈ ਤੁਹਾਨੂੰ ਤੁਹਾਡੀਆਂ ਕਮੀਆਂ ਦਾ ਪਤਾ ਲੱਗਣਾ ਜ਼ਰੂਰੀ ਹੈਗਾ ਅਤੇ ਕਮੀਆਂ ਬਾਈ ਬਾਹਰਲਾ ਬੰਦਾ ਚਲੋ ਹੁਣ ਤਾਂ ਭਾਈ ਨੇ ਆਏ ਨੇ ਆਪਣੇ ਕੋਲ ਆਪਣੇ ਭਾਈ ਨੇ ਆਏ ਨੇ ਪਹਿਲੀ ਵਾਰ ਮਿਲ ਰਹੇ ਕਮੀਆਂ ਤੁਹਾਡੇ ਬਾਹਰਲਾ ਬੰਦਾ ਹੀ ਤੁਹਾਨੂੰ ਦੱਸ ਸਕਦਾ ਹੈਗਾ ਜਿਹੜਾ ਪਹਿਲੀ ਵਾਰ ਤੁਹਾਡੀ ਚੀਜ਼ ਨੂੰ ਕੋਈ ਚਲਾ ਰਿਹਾ ਹੈਗਾ ਮੈਂ ਕਿਹਾ ਹੈਗੇ ਤਾਂ ਚੱਲ ਭਾਈ ਨੇ ਪਰ ਵੀ ਆਪਾਂ ਨੂੰ ਪਹਿਲਾਂ ਤਾਂ ਜਾਣਦੇ ਨੇ ਪਰ ਅੱਜ ਜਿਵੇਂ ਬਾਹਰੋਂ ਆਏ ਨੇ ਹਲੇ ਮੈਂ ਕਿਹਾ ਬਾਹਰਲਾ ਬੰਦਾ ਹੀ ਦੱਸ ਸਕਦਾ ਕਮੀਆਂ ਤੁਹਾਡੀਆਂ ਨਹੀਂ ਆਪਦੇ ਆਪ ਨੂੰ ਤਾਂ ਵਹਿਮ ਹੀ ਹੋ ਜਾਂਦਾ ਵੀ ਬਾਈ ਮੈਂ ਹੀ ਫਿਰ ਆਇਆ ਹੋਰ ਤਾਂ ਬੰਦੇ ਕਈ ਨਹੀਂ ਕੋਈ ਨਹੀਂ ਚਲਾ ਕੇ ਦੱਸਾਂਗੇ ਜਿਹੜੀ ਕਮੀ ਹੋਈ ਉਹ ਵੀ ਜੇ ਕਮੀ ਹੋਈ ਬਾਈ ਉਹ ਵੀ ਦੱਸਿਓ ਠੀਕ ਹੈ ਠੀਕ ਹੈ ਅਸੀਂ ਸੁਧਾਰ ਕਰਾਂਗੇ ਉਹ 'ਚ ਠੀਕ ਹੈ ਬਾਕੀ ਵਾਹਨ ਜਿੱਥੇ ਚੱਲ ਰਿਹਾ ਉਹਦੇ ਬਾਰੇ ਵੀ ਡਿਟੇਲ ਦੇ ਦਿਓ ਕਿਹੋ ਜਿਹਾ ਵਾਹਨ ਤਾਂ ਫਿਰ ਉਹ ਰਾਸਤਾ ਆਉਣ ਵਾਲਾ ਕੰਮ ਹੋਇਆ ਪਿਆ ਜੀ ਉਹ ਕੱਕਾ ਰਸਤਾ ਬਣਿਆ ਪਿਆ ਹਾਂ ਉਹ ਤਾਂ ਪੈਰ ਕੱਢਦਾ ਵਿੱਚ ਹਾਂ ਜੀ ਹਾਂ ਲੈ ਵੀ ਬਾਈ ਨੇ ਦੱਬਤਾ ਟਾਇਰ ਦੇਖਿਓ ਸਾਰਾ ਰਿਮ ਤੱਕ ਵਿੱਚ ਵੜ ਰਿਹਾ ਟਾਇਰ ਮਿੱਟੀ ਦੇ ਮੇਨ ਤਾਂ ਜਾਣ ਲਾਉਣ ਦਾ ਪਤਾ ਲੱਗ ਜਾਂਦਾ ਵੀ ਟਰੈਕਟਰ ਜਾਣ ਲਾ ਰਿਹਾ ਕਿ ਨਾ ਅਸੀਂ ਤਾਂ ਜਾਣ ਕੇ ਕੱਟ ਦਿੰਦੇ ਹਾਂ ਟੋਏ ਹਲ ਫਸਾ ਦਿੰਦੇ ਥੱਲੇ ਫਸਾ ਦਿੰਦੇ ਵੀ ਇੱਕ ਦਾਦੇ ਖੜਾ ਲਾਈ ਜਾਂਦਾ ਘੁੰਮੀ ਜਾਂਦਾ ਪਰ ਮਾਰੂ
ਭਾਜੀ ਤੇਲ ਵਧਾਵਾਂਗੇ ਜਾਨ ਹੋਰ ਮਾਰ ਲਾ ਕੇ ਜੂ ਤੇਲ ਵਧਾਵਾਂਗੇ ਥੋੜਾ ਜਿਹਾ ਸਮੋਕ ਦਿਖਾਊਗਾ ਠੀਕ ਆ ਠੀਕ ਹੋਰ ਜਿੰਨਾ ਮਰਜ਼ੀ ਜ਼ੋਰ ਵਧਾ ਲਓ ਇਹਦਾ ਜ਼ੋਰ ਤਾਂ ਹੋਰ ਵੀ ਬਹੁਤ ਆ ਮੈਂ ਇੱਕ ਵਾਰ ਵਿੱਚ ਵੜ ਗਿਆ ਹਾਂ ਆ ਦੇਖ ਆ ਗਿਆ ਇਹਨਾਂ ਇਹਨਾਂ ਬੋਲਾ ਤਾਂ ਹੈਗਾ ਹੈ ਆ ਦੇ ਲਾ ਰਾਸਤਾਂ ਵੀ ਜਾਂਦੇ ਰਹਿੰਦੇ ਬੋਲਾ ਹੈ ਨਹੀਂ ਹਾਂ ਇਹ ਆਪ ਹੀ ਵਾਹ ਵਾਹ ਕਰਕੇ ਤੇ ਪਾਣੀ ਛੱਡ ਦੇਣੇ ਤੇ ਬੋਲਦਾ ਆਵਾਜ਼ ਪੂਰਾ ਪਿੰਡੇ ਉਹ ਬੋਲਦਾ तेल बना देख रहे है ना टापलो लग रहा है टापलो है डंडा छोटा कर मूहरे हाँ हो चल आप जोर ही देखना जोर तो वादू है ट्रैक्टर का टायर तो सारा बढ़ देना बिच 600 भी ताही तू मैं दिखा रहा हैवी इन्ना ट्रैक्टर है जमी का पिया उ तुरदा ही नहीं हाँ ब्रेटी नहर तो ब्रेटी कढ़ते हैं वो चीज हो जाती बनी पी है जोर भी ताही वध लग रहा है जो जगह घट है भाई पूरी तसली कर रहा है दसूगा ये भी कडू नचोड़ सारा है ਮੇਰਾ ਬੰਦਾ ਇਹ ਦੂਰ ਤੋਂ ਸਾਡੇ ਪਿੰਡ ਚ ਤਾਂ ਕੋਈ ਹੈ ਨਹੀਂ ਅੱਛਾ ਤਾਂ ਹੀ ਨਾਲ ਲੈ ਕੇ ਆਏ ਟੁੱਟੀਆਂ ਛੱਡਦੇ ਅਸੀਂ ਫੁੱਲ ਉੱਥੇ ਫਿਰ ਜਿੱਦਣ ਟੈਸਟਿੰਗ ਕਰਨੀ ਹੋਈ ਨਹੀਂ ਬੁਲਾ ਲਿਆ ਕਰਾਂਗੇ ਆਪਾਂ ਵੀ ਬਾਈ ਆ ਤਸੱਲੀ ਕਰਕੇ ਜਾ ਕੱਲੀ ਕੱਲੀ ਚੀਜ਼ ਸ਼ੁਰੂ ਉੱਤਰ ਸਾੜ ਦੱਸੂ ਨਾਲੇ ਆ ਕੇ ਐ ਵੀ ਹਾਂ ਆ ਚੀਜ਼ ਐ ਆ ਐ ਕਰਨ ਵਾਲੀ ਐ ਦੱਸ ਕੱਢਦੇ ਆ ਨੁਕਸੇ ਦਾ ਮਤਲਬ ਵਧੀਆ ਫੁੱਲ ਫੁੱਲ ਹੀ ਮੈਂ ਦੇਖਨੇ ਕਿੰਨੇ ਕੱਢਦਾ ਫਿਰ ਇਹਨਾਂ ਨੂੰ ਕਿਹੜਾ ਦੇ ਕੇ ਖੜਾ ਦੇਣਾ ਸੀ ਬੰਦੇ ਨੇ ਇੱਕ ਕਿਹੜਾ ਲਾ ਕੇ ਖੜਾ ਦੇਣਾ ਸੀ ਅੱਛਾ ਵੀ ਚੱਲ ਠੀਕ ਆ ਯਾਰ इन्हें आपकी पूरी ए मन खुश करना जो फिर उतरूगा ਕਹਿੰਦੇ ਨਹੀਂ ਹੈ ਵੀ ਆ ਕੇ ਬਈ 20-25 ਕਿੱਲਿਆਂ ਦੇ ਪਤਾ ਲੱਗ ਜਾਂਦਾ ਹੈਗਾ ਵੀ ਟਰਫੋਰਡ ਚੱਲ ਰਿਹਾ ਹੈ ਹੈ ਪਹਿਲਾਂ ਨਾਲ ਦੇ ਪਿੰਡ ਪਤਾ ਲੱਗ ਜਾਂਦਾ ਸੀ ਵੀ ਬਾਹਰੇ ਨੇ ਫੋੜ ਨਾਲ ਉਹੀ ਚੀਜ਼ ਉਹੀ ਪੀ ਹੈ ਇਹ ਜਿਹੜਾ ਤਵੀਆਂ ਵਾਲੇ ਮੁਕਾਬਲੇ ਵਾਲੇ ਨਹੀਂ ਹੁੰਦੇ ਉਹਨਾਂ ਦਾ ਵਿਆਹ ਪਿਆ ਤਵੀਆਂ ਨਾਲ ਵੀ ਛੱਡਦੇ ਟੁੱਟੀ ਇਹ ਹਾਂ ਕੋਈ ਹੋਰ ਬੁਰਾ ਆਏਗਾ ਸਾਡੇ ਕੋਲ ਆ ਕੇ ਚੈੱਕ ਕਰ ਸਕਦਾ ਹੈ ਨਾ
ਬਾਈ ਹੋਰੀ ਸਾਰੇ ਕਿਤੇ ਜਾ ਕੇ ਆਏ ਨੇ ਬਾਈ ਜਿੰਨੇ ਵੀ ਟਰੈਕਟਰ ਤਿਆਰ ਕਰਦੇ ਨੇ ਸਾਰਿਆਂ ਕੋਲ ਜਾ ਕੇ ਤਸੱਲੀ ਕਰਕੇ ਆਏ ਨੇ ਉਸ ਤੋਂ ਬਾਅਦ ਮੈਨੂੰ ਲੱਗਦਾ ਆਪਣੇ ਕੋਲ ਆਏ ਨੇ ਲਾਸਟ 'ਚ ਠੀਕ ਹੈ ਅਤੇ ਬਾਈ ਹੋਰਾਂ ਤੋਂ ਪੁੱਛਾਂਗੇ ਕੀ ਕਹਿੰਦੇ ਹੋਏ ਮੈਂ ਕਿਹਾ ਸਾਰੇ ਕਿਤੇ ਤਸੱਲੀ ਕਰਕੇ ਆਏ ਹੋ ਵੈਸੇ ਤਾਂ ਹਾਂਜੀ ਸਾਰੇ ਕਿਤੇ ਜਾ ਕੇ ਆਏ ਹਾਂ ਕਿਸੇ ਨੇ ਅੱਜ ਤੱਕ ਐਂ ਨਹੀਂ ਕਿਹਾ ਵੀ ਵਾਹ ਕੇ ਦੇਖ ਲਓ ਜਾਂ ਚਲਾ ਕੇ ਦੇਖ ਲਓ ਤੂੰ ਵੀ ਮਾਰ ਲੈ ਮਾੜਾ ਜਿਹਾ ਕਿਹੜਾ ਹੁਣ ਇਹ ਤੇ ਮਨ 'ਚ ਰਹਿ ਜੂਣ ਕੇ ਖੜਾ ਲਾ ਕੇ ਲੈ ਕੇ ਨਾ ਜਾ ਸੇਮ ਹੀ ਸਾਡੇ ਸਟੋਰੀ ਸਾਰੀ ਇੱਕੋ ਹੀ ਆ ਅੱਛਾ ਆਵਾਜ਼ ਦੇਖ ਹੁਣ ਬਾਈ ਆਵਾਜ਼ ਪੂਰੀ ਸਿਰਾ ਜੀ ਡਾਕਟਰ ਦੀ ਤੇ ਬਾਈ ਕੋਈ ਕੱਟ ਨਹੀਂ ਕੋਈ ਵੀਡੀਓ ਨਹੀਂ ਕੱਟਣੀ ਆਪਾਂ ਨੇ ਬਾਈ ਮਾੜਾ ਕਹੂਗਾ ਉਹ ਵੀ ਦਿਖਾਵਾਂਗੇ ਤੁਹਾਨੂੰ ਕੀ ਲੱਗਦਾ ਹੈ ਹੈ ਕੀ ਲੱਗਦਾ ਹੈ ਬਾਈ ਦੇ ਮੂੰਹ ਤੋਂ ਸਿਰਾ ਕੀ ਬੋਲੂਗਾ ਮਨ ਖੁਸ਼ ਆ ਨਹੀਂ ਕੀ ਕਹੂਗਾ ਖੁਸ਼ ਆ ਦੱਸੂ ਉਵੇਂ ਦੱਸੂਗਾ ਵੀਡੀਓ 'ਚ ਉਹਨੇ ਐਂ ਨਹੀਂ ਦੇਖਣਾ ਵੀਡੀਓ ਬਣਦੀ ਹੈ ਕੁਛ ਸਿੱਧੀ ਗੱਲ ਦੱਸੂਗਾ ਬਾਈ ਆ ਯਾਰ ਐਂ ਨਹੀਂ ਖਿਚਾ ਹੀ ਨਹੀਂ ਯਾਰ ਐਂ ਨਹੀਂ ਜਾ ਜਾਉਂ ਬਾਈ ਖੜਾ ਦੋ ਐਂ ਖੜਾ ਦੋ ਹੋਰ ਐ ਨਹੀਂ ਪਤਾ ਕੋਈ ਹੋਰ ਆ ਜੇ ਭਰਾ ਆਪਣਾ ਬੰਦ ਕਰ ਸਾਈਡ ਜੀ ਤੇ ਕਰਕੇ ਕਰ ਦੋ ਬੰਦ ਬਬਲੂ ਲਾ ਜਾਂਦਾ ਬਬਲੂ ਲਾ ਜਾਂਦਾ ਤੁਸੀਂ ਇੱਧਰ ਆ ਜਾਓ ਪਿੰਡ ਚ ਸਾਡੇ ਚ ਸਭ ਤੋਂ ਸਿਰਾ ਬੰਦਾ ਇਹੀ ਹੈ ਵੀ ਜਿਹੜਾ ਤਸੱਲੀ ਕਰ ਸਕਦਾ ਟਰੈਕਟਰ ਦੀ ਦੱਸ ਦੂਗਾ ਬੈਠਣ ਸਾਰ ਸੀਟ ਤੇ ਵੀ ਕੀ ਚੀਜ਼ ਹੈ ਟਰੈਕਟਰ ਇਹ ਸਾਡਾ ਤਿਆਰ ਕੀਤਾ ਹੋਇਆ ਬਾਈ ਟਰੈਕਟਰ ਤੇ ਦਿਲੋਂ ਜਿਵੇਂ ਤੁਸੀਂ ਘਰੇ ਦੇਖ ਕੇ ਆਏ ਵਰਕਸ਼ਾਪ ਉਵੇਂ ਸਾਰਿਆਂ ਦੇ ਕੰਮ ਚੱਲਦੇ ਨੇ ਆਪਣੇ ਅਸੀਂ 5-7 ਵਾਰ ਕਿਸਾਨ ਜਾ ਕੇ ਆਏ ਹਾਂ ਸਾਨੂੰ ਚੀਜ਼ ਵਧੀਆ ਲੱਗੀ ਹੈ ਇਹ ਵੀ ਇੱਥੇ ਸਹੀ ਤਾਂ ਸਹੀ ਚ ਆ ਗਏ ਸਹੀ ਸਮੇਂ ਆ ਗਏ ਹਾਂ ਸਹੀ 2 ਰੁਪਏ ਵੱਧ ਲੱਗ ਜਾਣਗੇ ਪਰ ਕਈ ਵਾਰੀ ਐਂ ਹੁੰਦਾ ਵੀ ਮਨ ਨੂੰ ਤਸੱਲੀ ਨਹੀਂ ਆਉਂਦੀ ਐਵੇਂ 10-20 ਹਜ਼ਾਰ ਦੀ ਕਿਰਸ ਕਰ ਲਾਂਗੇ 50 ਹਜ਼ਾਰ ਦੀ ਕਿਰਸ ਕਰ ਲਾਂਗੇ ਜੇ ਉਦੋਂ ਬਾਅਦ ਕਿਸੇ ਨਾਲ ਲੜੀ ਜਾਵਾਂਗੇ ਕੋਈ ਫਾਇਦਾ ਨਹੀਂ ਵੀ ਆਹ ਤੁਹਾਡੀ ਚੀਜ਼ ਅਸੀਂ ਚਲਾ ਕੇ ਸਾਨੂੰ ਪਤਾ ਲੱਗ ਗਿਆ ਇਹਨਾਂ ਸੋਚੋ ਵੀ ਵੀਡੀਓ ਬਣ ਰਹੀ ਹੈ ਤੁਸੀਂ ਉਹਨੂੰ ਚਲਾਇਆ ਹੈਗਾ ਤੇ ਤੁਹਾਡਾ ਦਿਲ ਕੀ ਕਹਿੰਦਾ ਵੀ ਚਲਾ ਕੇ ਉਸ ਤੋਂ ਬਾਅਦ ਕਿਵੇਂ ਲੱਗਿਆ ਕਿਹੋ ਜਿਹਾ ਲੱਗਿਆ ਨਵੇਂ ਦੀ ਵਾਂਗੂ ਆਇਆ ਜਿਵੇਂ ਅੱਜ ਨਵੇਂ ਦਾ ਜ਼ੋਰ ਪੂਰਾ 66 ਵਾਂਗੂ ਜਿਹੜੀ ਪਾਵਰ ਇਹਦੀ ਪੂਰੀ ਫੁੱਲ ਲਾਉਂਦਾ ਕੋਈ ਧੂੰਆਂ ਨਹੀਂ ਮਾਰਦਾ ਮੈਂ ਥਾਂ ਪੋਲਾ ਸੀ ਹੁਣ ਇੰਨੇ ਨਾਲ ਤਾਂ ਬੈਠੀ ਜਾਂਦਾ ਸੀ ਹਾਂਜੀ ਹਾਂਜੀ ਵੀ ਉਹਦੇ ਨਾਲ ਆਪਦਾ ਵੀ ਜ਼ੋਰ ਲੱਗਦਾ ਟਰੈਕਟਰ ਦਾ ਹਲਾਂ ਤਾਂ ਲੱਗਣਾ ਹੀ ਲੱਗਦਾ ਖਾਲੀ ਤੁਰਨ ਤੇ ਵੀ ਜ਼ੋਰ ਲੱਗਦਾ ਖਾਲੀ ਤੁਰਨ ਤੇ ਵੀ ਲੱਗਦਾ ਜਿਵੇਂ ਬ੍ਰੇਤੀ ਤੇ ਚੱਲਦਾ ਹੁੰਦਾ ਨਹਿਰ ਨੂਰ ਚ ਪਾਣੀ ਨਾ ਖਾਲੀ ਖੁੱਬੇ ਜਾਂਦਾ ਬਾਈ ਨੂੰ ਮੈਨੂੰ ਲੱਗਦਾ ਸ਼ਬਦ ਨਹੀਂ ਮਿਲ ਰਹੇ ਕੋਈ ਹਾਂਜੀ ਇੱਕ ਚੀਜ਼ ਐ ਆ ਵੀ ਜਦੋਂ ਤਲਾ ਹੁੰਦਾ ਉਦੋਂ ਸਲਿਪਿੰਗ ਘਟ ਜਾਂਦੀ ਹੁਣ ਇਹ ਤਾਂ ਪੋਲਾ ਹੋਇਆ ਪਿਆ ਹਾਂ ਪੋਲੇ ਦੇ ਨਾਲ ਆਪਦਾ ਵੀ ਟਰੈਕਟਰ ਦਾ ਜ਼ੋਰ ਲੱਗੀ ਜਾਂਦਾ ਨਹੀਂ ਬਹੁਤ ਵਧੀਆ ਚੀਜ਼ ਆ ਬਾਕੀ ਤੁਸੀਂ ਕੱਲ ਨੂੰ ਹੋਰ ਵੀ ਕਰੋ ਤੁਹਾਨੂੰ ਫੇਰ ਹੀ ਸਿੱਖੀ ਜਾਵੋਗੇ ਸਾਡੀ ਘਾਟ ਦੱਸੋ ਪਹਿਲਾਂ ਤੇ ਚ ਵੀ ਅਸੀਂ ਸੁਧਾਰ ਕੀ ਕਰ ਸਕਦੇ ਹਾਂ ਤੁਹਾਨੂੰ ਲੱਗਿਆ ਚਲਾਉਣ ਲੱਗੇ ਮੈਨੂੰ ਚਲਾਈ ਚ ਬਹੁਤ ਵਧੀਆ ਲੱਗਿਆ ਬਾਕੀ ਛੋਟਾ ਜਦੋਂ ਰੰਗ ਦੇਖ ਕੇ ਸਾਰਾ ਕੁਝ ਉਹ ਮਕੈਨੀਕਲ ਚ ਹੀ ਦੱਸੋ ਬਾਈ ਪਹਿਲਾਂ ਤਾਂ ਤੁਸੀਂ ਉਹ ਮਕੈਨੀਕਲ ਟੈਸਟ ਕੀਤਾ ਵੀ ਇਹਦੇ ਵਿੱਚ ਸਾਨੂੰ ਸਾਡੀ ਘਾਟ ਦੱਸੋ ਕਲੱਚ ਬ੍ਰੇਕ ਸਟੀਅਰਿੰਗ ਪੱਖੋਂ ਬਾਜ਼ ਪੱਖੋਂ ਕੋਈ ਗੇਅਰ ਦੇ ਵਿੱਚੋਂ ਨਹੀਂ ਕੋਈ ਉਹ ਹੁੰਦੇ ਚੂ ਨਹੀਂ ਕਹਿੰਦਾ ਕੰਟਰੋਲ ਕੰਟਰੋਲ ਪੂਰਾ ਐਨ ਸਹੀ ਹੈ ਚਾਹੇ ਕੱਚੇ ਰੇਤੇ ਚ ਚਲਾ ਲਓ ਉਹ ਵੀ ਮੈਂ ਚਲਾ ਕੇ ਦੇਖ ਲਿਆ ਕੰਟਰੋਲ ਐਨ ਨਵੇਂ ਵਾਂਗੂ ਮਾਰਦਾ ਮੈਂ ਬਾਈ ਤੋਂ ਪੁੱਛਣਾ ਮੈਂ ਬਾਈ ਘਾਟ ਦੱਸ ਯਾਰ ਬਾਈ ਘਾਟ ਨਹੀਂ ਦੱਸ ਰਿਹਾ ਘਾਟ ਵੀਰੇ ਹਲੇ ਅੱਜ ਤੱਕ ਤਾਂ ਨਹੀਂ ਕੋਈ ਪਤਾ ਲੱਗਿਆ ਲੱਭੀ ਹੁੰਦੀ ਤਾਂ ਇਹਨੇ ਉੱਤੇ ਬੈਠਣੇ ਕਹਿਣਾ ਬਾਈ ਨਹੀਂ ਓਏ ਐ ਕਹਿਣਾ ਮੂਰੋ ਸਟੀਅਰਿੰਗ ਮੋੜ ਕੇ ਦੇਖਿਆ ਜ਼ੋਰ ਨਹੀਂ ਲੱਗਦਾ ਨਵੇਂ ਵਾਂਗੂ ਆਏ ਨਹੀਂ ਹੈਗਾ ਆਪਣਾ ਇੱਕ ਜਿਵੇਂ ਟਰੈਕਟਰ ਜਦੋਂ ਆਪਾਂ ਖੜੇ ਦਾ ਘਮਾਉਣੇ ਆ ਸਟੀਅਰਿੰਗ ਆਵਾਜ਼ ਬਦਲ ਜਾਂਦੀ ਆ ਟਰੈਕਟਰ ਦੀ ਇਹਦੀ ਬਦਲਦੀ ਆ ਨਹੀਂ ਕੋਈ ਬਦਲੀ ਨਹੀਂ ਇਹਦੀ ਮੌਜ ਨਾਲ ਚੱਲਦਾ ਕਿਉਂ ਮੇਰਾ ਆਪਦਾ ਕਿਰਾਇਆ ਵਾ ਮੇਰਾ ਘਾਲੀ ਤੋਂ ਕਿਰਾਇਆ ਵਾ ਸਟੀਅਰਿੰਗ ਵੀ ਮੈਨੂੰ ਐਂ ਲੱਗਿਆ ਵੀ ਉਦੋਂ ਵੀ ਚੰਗਾ ਗਾ ਇਹ ਠੀਕ ਆ ਅੱਛਾ ਜੀ ਹਾਂਜੀ ਇਹ ਠੀਕ ਆ ਤੇ ਅਸੀਂ ਆਪ ਹੀ ਚਲੋ ਆਪਦੇ ਤਜਰਬੇ ਕਰ ਕਰਕੇ ਮੁੰਡੇ ਸਾਡੇ ਆਪਣੇ ਭਰਾ ਹੈਗੇ ਨੇ ਜਿਹੜੇ ਨਾਲ ਨਹੀਂ ਠੀਕ ਆ ਆਪ ਕਰੀ ਜਾਂਦੇ ਉਹਦੇ ਚੀਜ਼ਾਂ ਜਾਣਦੀ ਅੱਜ ਚਲਾ ਕੇ ਸਕੂਨ ਜਿਹਾ ਮਿਲਿਆ ਕੀ ਬਾਤ ਹੈ ਬਾਈ ਨਹੀਂ ਸਿਰਾ ਗੱਲ ਬਾਤ ਹੈ ਜਦੋਂ ਟਰੈਕਟਰ ਸੈਲਫ ਮਾਰੀ ਆਪਾਂ ਮੈਂ ਤਾਂ ਉਹਦੀ ਦੇਖ ਲਿਆ ਸੀ ਮੈਂ ਕਿਹਾ ਹੁਣ ਮੈਨੂੰ ਤਾਂ ਚਲਾਉਣ ਦੀ ਜ਼ਰੂਰਤ ਨਹੀਂ ਬਾਕੀ ਇੱਕ ਐ ਝੜਕੇ ਜੇ ਨਹੀਂ ਮਾਰਦਾ ਅੱਗੇ ਵਾਲੇ ਫੋੜ ਵਾਂਗੂ ਨਾਲੇ ਫੋੜ ਆ ਉਹ ਹਾਂ ਉਦੋਂ ਵੀ ਕਾਂ ਝੜਕੇ ਜੇ ਮਾਰੀ ਜਾਂਦਾ ਪੂਰੀ ਆਰਾਮਦਾਰੀ ਨਾਲ ਚਲਾਈ ਹੋਈ ਹੈ ਟਰੈਕਟਰ ਦੀ ਮੈਂ ਸਾਰੇ ਗੇਅਰ ਪਾ ਕੇ ਦੇਖ ਲਏ ਤੀਜਾ ਵੀ ਪਾ ਕੇ ਦੇਖ ਲਿਆ ਪਹਿਲਾ ਵੀ ਪਾ ਕੇ ਦੇਖ ਲਿਆ ਵੀ ਚਲਾਈ ਨਹੀਂ ਹੈਗੀ ਪੂਰੀ ਇੱਕ ਨੰਬਰ ਜੱਟਾਂ ਦੀ ਵਰਕਸ਼ਾਪ ਕਾਮਯਾਬ ਹੋਊਗੀ ਫੁੱਲ ਹੀ ਫੁੱਲ ਜੱਟ ਹੀ ਕੰਮ ਮਿਸਤਰੀ ਵਾਲੇ ਕੰਮ ਚ ਪੈ ਗਏ ਆਪਾਂ ਨਹੀਂ ਠੀਕ ਆ ਬੰਦਾ ਫੇਰ ਹੀ ਜੇ ਸਿੱਖ ਸਕੇ ਬਾਈ ਮੈਂ ਤਾਂ ਕਹਿੰਦਾ ਰਹਿਣਾ ਮੈਨੂੰ ਕੁਝ ਨਹੀਂ ਆਉਂਦਾ ਮੈਂ ਤੁਹਾਡੇ ਤਜਰਬੇ ਨਾਲ ਤੁਸੀਂ ਪਹਿਲਾਂ ਕਮੈਂਟ ਬਹੁਤ ਕਰਦੇ ਨੇ ਲੋਕ ਬਾਈ ਐਂ ਕਰ ਲੈ ਕਰ ਲਾ ਹੁਣ ਤੱਕ ਉਰੇ ਤੱਕ 2 ਸਾਲ ਚ ਪਹੁੰਚੇ ਆ ਬਾਈ ਤਾਂ ਨਾਲੋ ਵੀ ਸਾਰਿਆਂ ਦੇ ਪਿਆਰ ਕਰਕੇ ਹੀ ਪਹੁੰਚਿਆ ਤੇ ਕੰਮ ਆਪਣੇ ਵੱਲੋਂ ਸਿਰਾ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਵਧੀਆ ਕਰੋ ਸਿਰਾ ਕੰਮ ਸਿਰਾ ਜੀ ਬੰਦਾ ਤਾਂ ਗਾਹਾਂ ਦੀ ਗਾਹਾਂ ਬੈਠਾ ਹਾਂਜੀ ਹਾਂ ਮੇਸਤਰੀ ਤੋਂ ਮੇਸਤਰੀ ਗਾਹਾਂ ਬੈਠਾ ਪਰ ਆਹ ਚੀਜ਼ ਨਹੀਂ ਦੇਖੀ ਵੀ ਜਿਹੜੀ ਗੱਲ ਆਲਾ ਮੱਥਾ ਮਾਰਨਾ ਪੈਂਦਾ ਪੁਰਾਣੇ ਤੋਂ
ਨਵਾਂ ਤਾਂ ਰੇਕ ਕਹਿੰਦਾ ਨਵਾਂ ਲਿਆ ਹਾਂ ਗੱਲ ਤਾਂ ਉਹ ਆ ਵੀ ਜਿਹੜਾ ਪੁਰਾਣੇ ਚ ਕੁਝ ਕਰਨਾ ਇੰਨਾ ਸਮਾਨ ਵੀ ਨਹੀਂ ਨਵਾਂ ਲਾਉਂਦਾ ਕੋਈ ਹਰੇਕ ਬੰਦਾ ਹਨਾ ਜਿਵੇਂ ਹੁਣ ਆਹ ਸੇਹੂ ਸੇ ਸਾਰਾ ਕੁਝ ਨਵਾਂ ਸਮਾਨ ਲੱਗਿਆ ਨਹੀਂ ਲਾਉਂਦਾ ਯਾਰ ਫੇਰ ਹੀ ਪੈਸਾ ਲੱਗਦਾ ਜੇ ਘਸਾ ਲਾ ਲਈ ਆਪਾਂ ਕਹਿੰਦੇ ਪੈਸਾ ਹੀ ਫੇਰ ਹੀ ਲੱਗਦਾ ਹੁਣ ਟਰੈਕਟਰ ਸਾਡੇ ਤੋਂ ਤਿਆਰ ਕਰਾਉਣਾ ਤੁਸੀਂ ਆਪਣੇ ਕੋਲ ਆਏ ਹਨਾ ਪਹਿਲੀ ਵਾਰ ਆਪਾਂ ਮਿਲ ਰਹੇ ਫੋਨ ਤੇ ਤਾਂ ਗੱਲ ਹੋਈ ਹੈ ਤੇ ਆਪਾਂ ਪਹਿਲੀ ਵਾਰ ਗੱਲ ਕਰ ਰਹੇ ਤੇ ਤੁਸੀਂ ਸਾਰੇ ਕਿਤੇ ਜਾ ਕੇ ਆਏ ਹੋਰ ਤੇ ਤੁਹਾਨੂੰ ਫਰਕ ਕੀ ਲੱਗਿਆ ਫਰਕ ਸਾਨੂੰ ਮਿਹਨਤ ਇਹੀ ਲੱਗਿਆ ਵੀ ਚੀਜ਼ ਹੈਗੀ ਆ ਬਾਕੀ ਜਿਵੇਂ ਆਪਾਂ ਦੇਖਦੇ ਹੁੰਦੇ ਵੀਡੀਓ ਚ ਹਾਂਜੀ ਹੁਣ ਅਸਲੀਅਤ ਦੇਖ ਕੇ ਵੀ ਜੋ ਚੀਜ਼ ਮੈਂ ਵੀਡੀਓ ਚ ਦਿਖਾ ਰਿਹਾ ਬਾਈ ਜਿਵੇਂ ਦਾ ਮੈਂ ਵੀਡੀਓ ਚ ਹਾਂ ਉਦੋਂ ਮੈਂ ਵੀ ਖੁਦ ਵੀ ਜਿਵੇਂ ਸਟੂਡੈਂਟ ਤੁਸੀਂ ਆਪ ਛੱਡ ਕੇ ਜਾਵੋਗੇ ਸਾਨੂੰ ਉਹ ਚੀਜ਼ ਵਧੀਆ ਲੱਗੀ ਆ ਵੀ ਸਾਡਾ ਗੇੜਾ ਨੀ ਲੱਗੂ ਅਸੀਂ ਉਦਾਂ ਹੀ ਆਵਾਂਗੇ ਆਪਦੇ ਸ਼ੌਂਕ ਨੂੰ ਦੇਖਣ ਤਸੱਲੀ ਕਰਨ ਵਾਸਤੇ ਜਿਵੇਂ ਅੱਜ ਟੈਸਟ ਕੀਤਾ ਆਪਦਾ ਟੈਸਟ ਕਰਨ ਆਉਂਗੇ ਚਲੋ ਬਾਕੀ ਤੁਹਾਨੂੰ ਮਿਲ ਕੇ ਵੀ ਬਹੁਤ ਵਧੀਆ ਲੱਗਿਆ ਜੀ ਥੈਂਕ ਯੂ ਪਹਿਲੀ ਵਾਰੀ ਮਿਲੇ ਹਾਂ ਹਾਂਜੀ ਹਾਂ ਮਿਲ ਕੇ ਜਦੋਂ ਅਸੀਂ ਬ੍ਰਾਂਡ ਤਿਆਰ ਕਰਾਉਣਾ ਬ੍ਰਾਂਡ ਵਾਲੇ ਕੋਲ ਹੀ ਪਹੁੰਚ ਗਏ ਇਹ ਵੀ ਗੱਲ ਆ ਵੀ ਜੀ ਬ੍ਰਾਂਡ ਅਸੀਂ ਕਿਉਂ ਅਸੀਂ ਦਾਦੇ ਪੜਦਾਦੇ ਨੇ ਆਪਦੇ ਸ਼ੌਂਕ ਨੂੰ ਲਈ ਬੈਠੇ ਪਹਿਲਾਂ ਤੋਂ ਨਾਸੀ ਤੋਂ ਲੈ ਕੇ ਫੋੜ ਆਈ ਸਾਡੇ ਕੋਲੇ ਫੋੜਾਂ ਦੇ ਸ਼ਕੀਨ ਆ ਪਹਿਲਾਂ ਤੋਂ ਹੀ ਨਾਸੀ ਤੋਂ ਨਵਾਂ ਲਿਆ ਵਾ ਆਪਣਾ ਪਹਿਲਾਂ ਤੋਂ ਫੋੜ ਠੀਕ ਹੈ ਜੀ ਤੇ ਹੁਣ ਇਹ ਹੋਰ ਲਿਆ 94 ਮਾਡਲ ਇੱਕ ਠੀਕ ਹੈ ਜੀ ਇਹਨੂੰ ਮੋਡੀਫਾਈ ਕਰਾਉਣਾ ਆਪਾਂ ਤਿਆਰ ਕਰਨਾ ਬਾਹ ਇਹੋ ਜਿਹੀ ਬਣਾਈਏ ਫਿਰ ਹਾਂ ਇਹ ਜਮਾ ਜਿਹੜੀ ਚੀਜ਼ ਹੈ ਇੱਕ ਜਿਹੜਾ ਈਪੀ ਹੋ ਰਿਹਾਗਾ ਮੈਂ ਕੋਸ਼ਿਸ਼ ਮੇਰੀ ਇਹ ਹੈ ਬਾਈ ਤੁਸੀਂ ਸਾਡੇ ਕੋਲ ਉਦੋਂ ਵੀ ਆਓ ਤੇ ਉਹ ਆਪਾਂ ਪਹਿਲੀ ਵਾਰ ਕਰ ਰਹੇ ਹਾਂ ਵੀਰੇ ਈਪੀਏ ਜਿਹੜਾ ਪਿੱਛੇ ਤੁਸੀਂ ਘਰੇ ਦੇਖ ਕੇ ਆਏ ਹੋ ਤੇ ਉਹਦੇ ਵਿੱਚ ਸਾਨੂੰ ਘਾਟ ਵਾਧ ਦਾ ਤੁਸੀਂ ਉਹਦੇ ਵਿੱਚ ਜ਼ਰੂਰ ਸਾਨੂੰ ਆ ਕੇ ਟੈਸਟ ਵੀ ਕਰਨਾ ਤੇ ਸਾਨੂੰ ਦੱਸਣਾ ਵੀ ਹੈ ਤੁਸੀਂ ਆ ਕੇ ਤੇ ਉਹਦੇ ਵਿੱਚੋਂ ਜੇ ਜਿਹੜਾ ਆਪਾਂ ਨੂੰ ਬੈਸਟ ਲੱਗੂਗਾ ਈਪੀਏ ਜਾਂ ਆਹ ਜਿਹੜਾ ਤੁਹਾਡੇ ਵਾਲਾ ਕਰਨਾ ਫਿਰ ਉਹਦੇ ਆਹ ਵਾਲਾ ਉਸ ਹਿਸਾਬ ਦਾ ਹਿੱਸਾ ਲਾਵਾਂਗੇ ਜਿਹੜਾ ਤੁਸੀਂ ਤਸੱਲੀ ਹੋਊਗੀ ਸਾਨੂੰ ਖਰਚਾ ਦੱਸ ਦਿਓ ਉਹ ਬਰਾਬਰ ਹੀ ਹੈ ਚਾਹ ਕੁਛ ਆ ਕੇ ਵੀ ਇਹਦੀ ਆ ਗੱਲ ਬਣੀ ਸੀ ਚੈੱਕ ਕਰਕੇ ਉਹ ਵੀ ਜਾਵਾਂਗੇ ਹਾਂ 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 ਉਹ ਚੀਜ਼ ਰੇਟ ਦੇ ਤਾਂ ਬਰਾਬਰ ਜੀ ਉੱਥੇ ਪੈਂਦਾ ਉਹ ਹਾਂ ਉਹੀ ਸੇਮ ਜਿਹਾ ਰੇਟ ਹੀ ਪੈਂਦਾ ਪਰ ਐਂ ਵੀ ਉਹ ਰਿਵਰਸ ਪੀਟੀਓ ਹੋ ਗਿਆ ਜਿਹੜੇ ਹਿਸਾਬ ਨਾਲ ਤੁਸੀਂ ਖੇਤੀ 'ਚ ਵੱਧ ਵਰਤਣਾ ਚਾਹੁੰਦੇ ਹੋ ਉਹ ਚੀਜ਼ਾਂ ਹੋ ਗਈਆਂ ਕਈ ਵਾਰੀ ਐਂ ਹੋ ਜਾਂਦਾ ਵੀ ਸਾਡਾ ਗੇਅਰ ਸਹੀ ਹੋਇਆ ਹਾਂ ਫਿਰ ਅਸੀਂ ਉਹੀ ਰੱਖ ਲਾਂਗੇ ਜੇ ਸਾਨੂੰ ਪਤਾ ਵੀ ਸਾਡੇ ਗੇਅਰ ਤੇ ਲਿਫਟ ਤੇ 20-30 ਹਜ਼ਾਰ ਰੁਪਇਆ ਲੱਗਦਾ ਫਿਰ ਸਾਨੂੰ ਉਹ ਕਰਾਉਣ 'ਚ ਫਾਇਦਾ ਠੀਕ ਹੈ ਜੀ ਜੇ ਸਾਡਾ ਵਿੱਚੋਂ ਬੈਰਿੰਗ ਬੂਰਿੰਗ ਢਿੱਲੀ ਹੋਈ ਕੋਈ ਵਾਧੂ ਖਰਚਾ ਨਹੀਂ ਫਿਰ ਅਸੀਂ ਉਸੇ ਨੂੰ ਲੋਡ ਕਰਾਵਾਂਗੇ ਜੇ ਸਾਨੂੰ ਪਤਾ ਵੀ ਇਹਦੇ ਵਿੱਚੋਂ ਸੱਪ ਵੱਡਾ ਨਿਕਲਿਆ ਫਿਰ ਅਸੀਂ ਨਵੇਂ ਤੌਰ ਤੇ ਫਿਰ ਉਹਨੂੰ ਉਹ ਕਰਾਵਾਂਗੇ ਚਲੋ ਤਸੱਲੀ ਕਰਕੇ ਕਰਾਂਗਾ ਤੇ ਚਲੋ ਬਾਈ ਵਧੀਆ ਲੱਗਿਆ ਤੁਸੀਂ ਆਪਦਾ ਜਿਹੜੇ ਸਹੀ ਵਿਚਾਰ ਦਿੱਤੇ ਹਨਾ ਮੈਨੂੰ ਤਾਂ ਐਂ ਸੀਗਾ ਵੀ ਬਾਈ ਹਨਾ ਵੀ ਜਦੋਂ ਕੋਈ ਹੋਰ ਬੰਦਾ ਚਲਾਉਂਦਾ ਅਸਲੀ ਕੀ ਕਮੀ ਦਾ ਤਾਂ ਉਦੋਂ ਹੀ ਪਤਾ ਲੱਗਦਾ ਹੁਣ ਐਸੀ ਰੋਜ਼ ਚਲਾਉਂਦੇ ਸਾਨੂੰ ਕੁਝ ਨਹੀਂ ਪਤਾ ਉਸ ਹਿਸਾਬ ਨਾਲ ਸਾਨੂੰ ਤਾਂ ਆਪਦੀ ਚੀਜ਼ ਵਧੀਆ ਲੱਗੂ ਨਹੀਂ ਲੈਫਟ ਸਾਰਾ ਕੁਝ ਚੈੱਕ ਕਰ ਲਿਆ ਕਲਾਚ ਬ੍ਰੇਕਾਂ ਹੁਣ ਅੱਜ ਤੁਸੀਂ ਰੰਗ ਤੇ ਹੀ ਭੇਜਣਾ ਹੋਊਗਾ ਹਾਂਜੀ ਹਾਂ ਰੰਗ ਤੇ ਹੀ ਹੁਣ ਸਿੱਧਾ ਰੰਗ ਤੇ ਹੀ ਆ ਸਿੱਧਾ ਵੀ ਇਹਦੇ ਵਿੱਚ ਕੋਈ ਹੁਣ ਆਏ ਨਹੀਂ ਕੋਈ ਬੋਸ ਢਿੱਲਾ ਗਾ ਕੋਈ ਲੈਫਟ 'ਚ ਨਹੀਂ ਕੋਈ ਸਭ ਕੁਛ ਓਕੇ ਆ ਪੈਟਰੋਲ ਵੀ ਸਹੀ ਆ ਲੈਫਟ ਮੈਨੂੰ ਸਭ ਕੁਛ ਓਕੇ ਆ ਚਲੋ ਥੈਂਕ ਯੂ ਬਾਈ ਲਓ ਜੀ ਅਸੀਂ ਹੁਣ ਘਰੇ ਆ ਚੁੱਕੇ ਹਾਂ ਤੇ ਘਰੇ ਆ ਕੇ ਬਾਈ ਦੁਬਾਰੇ ਬਬਲੂ ਹਰੀ ਇੰਜਨ ਲੱਗ ਗਏ ਨੇ ਇਹਦੇ ਤੇ ਟਾਈਮ ਇਹਦੀ ਪਲੇਟ ਲਾ ਦਿੱਤੀ ਹੈ ਟਾਈਮਿੰਗ ਵਾਲੀ ਤੇ ਉਸ ਤੋਂ ਬਾਅਦ ਬਾਈ ਇਹਦਾ ਬਸ ਹੁਣ ਕਲੱਚ ਦਾ ਕੰਮ ਹੋ ਸਾਰਾ ਟੋਟਲੀ ਕੰਮ ਤੁਹਾਨੂੰ ਮੈਂ ਦਿਖਾਈ ਹੈ ਪਹਿਲਾਂ ਵਾਲੀ ਵੀਡੀਓ 'ਚ ਦੇਖ ਚੁੱਕੇ ਹੋ ਤੁਸੀਂ ਤੇ ਹੁਣ ਇਹਦਾ ਪਾਵਰ ਸਟੇਅਰਿੰਗ ਦਾ ਕੰਮ ਸ਼ੁਰੂ ਹੋ ਜੂ ਚੱਕਣਾ ਹੈ ਕਿੰਨੀ ਚੁਕਾਈ ਉਹਦੇ ਨੂੰ ਇਹਦਾ ਪਾਵਰ ਸਟੇਅਰਿੰਗ ਦਾ ਕੰਮ ਸ਼ੁਰੂ ਹੋ ਜੂ ਆਹ ਹਿੱਸਾ ਇਹਦਾ ਪਾਵਰ ਸਟੇਅਰਿੰਗ ਦਾ ਚੁੱਲ੍ਹਾ ਵੀ ਉਰੀ ਪਿਆ ਥੱਲੇ ਮੱਢ ਘੜ ਪਏ ਨੇ ਆਹ ਸਿੱਟ ਦੋ ਯਾਰ ਕਿਤੇ ਮੇਖਾ ਮੁੱਖਾ ਨਾ ਖਾ ਲਿਓ ਪੈਰਾਂ 'ਚ ਬਾਈ ਹੋਰੀ ਖੁਸ਼ ਹੋ ਕੇ ਜਾ ਰਹੇ ਨੇ ਆਹ ਹੁੰਦਾ ਬਾਈ ਕੰਮ ਕਰਨ ਦਾ ਸਵਾਦ ਕੰਮ ਘਰੇ ਦਾ ਸਵਾਦ ਅਤੇ ਬਾਈ ਹੋਰੀ ਟੌਪ ਦੇ ਬੰਦਿਆਂ ਕੋਲ ਜਾ ਕੇ ਆਏ ਨੇ ਕਿ ਸਾਰਿਆਂ ਕੋਲ ਅਤੇ ਸਾਰਿਆਂ ਕੋਲ ਬਾਈ ਹੋਰਾਂ ਨੇ ਆ ਕੇ ਕਹਿੰਦੇ ਮਾਣ ਉਰੇ ਟਿਕਿਆ ਕਿਉਂ ਟਿਕਿਆ ਬਾਈ ਹੋਰਾਂ ਨੇ ਜਿਵੇਂ ਵੀਡੀਓ 'ਚ ਦਿਖਦਾ ਉਹੋ ਜਿਹੀ ਆ ਉਹੀ ਕੰਮ ਕਰਦੇ ਜਿਵੇਂ ਵੀਡੀਓ 'ਚ ਦਿਖਦਾ ਅੱਜ ਤੁਸੀਂ ਵੀਡੀਓ ਬਣਦੀ ਵੀ ਦੇਖ ਲਈ ਉਹੀ ਕੁਛ ਆ ਸਾਰਾ ਕੁਛ ਮੈਂ ਕਹਿੰਦਾ ਉਦੋਂ ਵੀ ਵੱਧ ਕੇ ਆਏ ਕੰਮ ਥੈਂਕ ਯੂ ਮਨ ਖੁਸ਼ ਹੋ ਗਿਆ ਪੂਰਾ ਬਾਤ ਹੋ ਗਿਆ ਥੈਂਕ ਯੂ ਪਹਿਲਾਂ ਤੁਹਾਡੇ ਨਾਲ ਗੱਲ ਕਰਕੇ ਇੱਥੇ ਮਿਲ ਕੇ ਤੁਹਾਨੂੰ ਵਾਧੂ ਹੋ ਗਿਆ ਨਹੀਂ ਬੰਦੇ ਯਾਰ ਕੋਈ ਉਨੀ ਗੱਲ ਕਰਦੇ ਹੀ ਨਹੀਂ ਸਹੀ ਗੱਲ ਹੈ ਜਿੰਨਾ ਟਾਈਮ ਤੁਸੀਂ ਸਾਨੂੰ ਦਿੱਤਾ ਇੰਨਾ ਤਾਂ ਕਿਸੇ ਨੇ ਦਿੱਤਾ ਹੀ ਨਹੀਂ ਥੈਂਕ ਯੂ ਬਾਈ ਚਾਰ ਪੰਜ ਥਾਂ ਤੋਂ ਜਾ ਕੇ ਥੈਂਕ ਯੂ ਆ ਤਸੱਲੀ ਹੁੰਦੀਆਂ ਨੇ ਕਹਿੰਦੇ ਆਫ ਕੈਮਰਾ ਵੀ ਕਹਿ ਕੇ ਗਏ ਨੇ ਬਹੁਤ ਕੁਝ ਧੰਨਵਾਦ ਬਾਈ ਉਹਨਾਂ ਦਾ ਰੋਕੀ ਆ ਕੀ ਕਰ ਰਹੇ ਹੋ ਆਹ ਕਾਹਦਾ ਪੁੱਛ ਮਟਰ ਪੁਰਾਣੀ ਪਿੰਨ ਜੀ ਠੀਕ ਹੈ
ਹਲੇ ਉਰ ਇੱਕ ਤਾਂ ਸਿਆਪਾ ਇਹ ਪੈਂਦਾ ਬਾਈ ਲੋਕਲ ਸੰਗਰੂਰ ਤੋਂ ਮਿਲਦੇ ਨਹੀਂ, ਇੱਕ ਨੱਟ ਪਿੱਛੇ ਵੀ ਸਾਨੂੰ ਬਹੁਤ ਭੱਜਣਾ ਪੈ ਜਾਂਦਾ ਹੈਗਾ, ਆਹ ਸਿਆਪਾ ਪੈਂਦਾ ਹੈਗਾ। ਅਤੇ ਚਲੋ ਇਹਦਾ ਕੰਮ ਹਲੇ ਚੱਲ ਰਿਹਾ ਹੈਗਾ, ਵਾਟਰ ਬੋਡੀ ਵੀ ਨਵੀਂ ਲੱਗ ਚੁੱਕੀ ਹੈ। ਕਿਹੜੇ ਵਾਲੀ ਹੈ, ਦੇਸੀ ਲਾਤੀ ਹੋਏ? ਦੇਖੀ ਦੇਖੀ ਦੇਖ ਹੈਂ ਕਿਹੜੀ ਹੈ, ਦਿਖਾ ਡੱਬਾ। ਆਹ ਵਾਟਰ ਬੋਡੀ ਹੈ ਬਾਈ, ਇਹਦੀ 2806 ਰੁਪਏ ਐੱਮ ਆਰ ਪੀ ਹੈ। ਇਹ ਲੈ ਕੇ ਅੱਜ ਕੱਲ੍ਹ ਪਰਸੀ ਲੈ ਕੇ ਆਇਆ, 2806 ਹੀ ਹੈ। ਅਸੀਂ ਓਰੀਜਨਲ ਜਿਹੜੀ ਫੋਰ ਤੇ ਆਉਂਦੀ ਸੀ ਪਹਿਲਾਂ, ਅਸੀਂ ਉਹ ਕੰਪਨੀ ਵੀ ਯੂਜ਼ ਕੀਤੀ ਹੈ ਬਾਈ, ਪਰ ਹੁਣ ਫਾਰਮ ਟਰੈਕ ਲਾਉਣ ਲੱਗ ਗਏ। ਇਹਦੇ ਵਿੱਚ ਐਂ ਵੀ ਜੇ ਖਰਾਬ ਹੋਊਗਾ ਤਾਂ ਕਹਿ ਦਾਂਗੇ ਅਗਲੇ ਨੂੰ ਵੀ ਬਾਈ ਫਾਰਮ ਟਰੈਕ ਦੀ ਸੀ, ਓਰੀਜਨਲ ਸੀ, ਖਰਾਬ ਹੋ ਗਈ। ਕੋਈ ਨਾ ਯਾਰ, ਜਿਹੜੀ ਮਕੈਨੀਕਲ ਕੋਈ ਚੀਜ਼ ਬਣੀ ਹੈ ਉਹਨੇ ਖਰਾਬ ਤਾਂ ਹੋਣੀ ਹੈ, ਪਰ ਐਂ ਵੀ ਆਪਣੇ ਵੱਲੋਂ ਤਸੱਲੀ ਕਰਕੇ ਕਰੋ। ਅਤੇ ਬੰਦੇ ਬਾਈ ਬਹੁਤ ਖੁਸ਼ ਹੋ ਕੇ ਗਏ ਨੇਗੇ ਆਪਣੇ ਕੰਮ ਤੋਂ। ਬਬਲੂ ਜੀ, ਇਹ ਹੁੰਦਾ ਕੰਮ ਕਰਨ ਦਾ ਸਵਾਲ, ਟੋਕਾ ਟਾਕੀ ਕਰਨ ਨੂੰ। ਬਬਲੂ ਹੋਰਾਂ ਨੇ ਗਿੰਨੀ ਅਤੇ ਬਿੰਨੀ ਰੱਖਿਆ ਹੋਇਆ ਹੈਗਾ, ਅਸੀਂ ਸਾਡੀ ਦੋਨਾਂ ਨੂੰ ਗਿੰਨੀ ਅਤੇ ਮੈਨੂੰ ਟੋਕਾ ਟਾਕੀ ਕਰਨ ਨੂੰ ਰੱਖਿਆ ਹੋਇਆ। ਤਾਂ ਹੀ ਆਪਾਂ ਆਪਦੀਆਂ ਗਲਤੀਆਂ ਆਪ ਕੱਢ ਦਿੰਦੇ ਹਾਂ, ਤਾਂ ਜਾ ਕੇ ਬਾਹਰੋਂ ਵਧੀਆ ਰਿਸਪੋਂਸ ਮਿਲਦਾ ਹੈਗਾ। ਚਲੋ ਜੀ, ਇਹਦਾ ਚੁੱਲ੍ਹਾ ਚਾਲਾ ਲੱਗ ਚੁੱਕਿਆ ਹੈਗਾ, ਅਤੇ ਇਹਦਾ ਪਾਵਰ ਸ਼ੇਅਰਿੰਗ ਦੀ ਤਿਆਰੀ ਅੱਗੇ ਸ਼ੁਰੂ ਹੈਗੀ। ਅਤੇ ਮੁੰਡਿਆਂ ਨੇ ਅੱਜ ਹੋਲੀ ਮਨਾਉਣੀ ਹੈ, ਇਸ ਕਰਕੇ ਅੱਜ ਕਹਿੰਦੇ ਅਸੀਂ ਜਾਣਾ ਹੈਗਾ, ਇਹਨਾਂ ਨੂੰ ਆਪਾਂ ਪਹਿਲਾਂ ਛੁੱਟੀ ਕਰ ਦਿਆਂਗੇ। ਚਲੋ ਵੀ ਠੀਕ ਹੈ, ਮਨਾਓ ਹੋਲੀ। ਮੋਟਰ 'ਤੇ ਆ ਗਏ ਜੀ, ਇੱਥੇ ਮੋਟਰ 'ਤੇ ਸਾਡੀ ਉਰੇ ਮਹਿਫਲ ਲੱਗਣੀ ਹੈ ਜੀ, ਹੋਲੀ ਮਨਾਈ ਜਾਓ। ਉਰੇ ਲੱਗ ਚੁੱਕੀਆਂ ਨੇਗੀਆਂ, ਹੋਰ ਵੀ ਆਉਣਗੇ ਸਾਡਾ ਬੰਦੇ, ਸਾਡੇ ਸਾਰੇ ਯਾਰ ਦੋਸਤ, ਸਾਰੇ ਭਾਈ ਸਾਡੇ, ਅਤੇ ਸਨੀ ਸਰ ਸਾਡੇ ਬਣਾ ਰਹੇ ਨੇ ਉਰੇ ਡਿਸ਼, ਅੱਜ ਦੀ ਡਿਸ਼ ਸਾਰਾ ਸਮਾਨ ਆ ਚੁੱਕਿਆ ਹੈਗਾ। ਕਿਆ ਬਾਤ ਆ ਸਨੀ, ਸਰੋਂ ਦਾ ਤੇਲ ਵਰਤਿਆ ਕਰੋ ਬਾਈ, ਸਾਰੇ ਫਿੱਟ ਰਹੋਗੇ ਸਾਡੇ ਵਾਂਗੂ। ਹਰੀਆਂ ਮਿਰਚਾਂ ਖਾਇਆ ਕਰੋ, ਕਿਉਂ ਜਗਤ ਵੀਰ? ਬਿਲਕੁਲ ਬਾਈ, ਲਾਜਵਾਬ। ਵੈਸੇ ਵੀ ਮਾੜਾ ਜਿਹਾ ਖੁਰਚਣਾ ਹਟਾ ਦਈਏ, ਜਿਹੜਾ ਤੁਸੀਂ ਮੇਰਾ ਹਾਰਲੇ ਵਾਲੇ ਗਰੁੱਪ ਤਾਂ ਦੇਖੀ ਨੇ ਸਾਰੇ ਭਰਾ, ਉਹ ਤਾਂ ਹੈਗੇ ਨੇਗੇ। ਇਹ ਸਾਡੇ ਮੇਰੇ ਨਾਲ ਜਿਹੜੇ ਮੇਰੇ ਕਲੀਗ ਨੇ, ਮੇਰੇ ਨਾਲ ਰਹਿਣ ਵਾਲੇ ਨੇਗੇ, ਉਹ ਸਾਰੇ ਭਰਾ ਨੇਗੇ, ਸੀਨੀਅਰ ਹੀ ਨੇ ਮੇਰੇ ਤੋਂ। ਤਾਂ ਉਹ ਦੇਖੋ ਪਿਆ ਜਗਤ ਵੀਰ, ਰੋਕਲਾ ਉਹੀ ਚੱਕ ਲੈਣੇ। ਅਤੇ ਬਾਈ ਬੈਠਣ ਨੂੰ ਕੁਰਸੀਆਂ ਘੱਟ ਗਈਆਂ ਸੀ ਸਾਡੇ ਕੋਲ, ਅਤੇ ਕੁਰਸੀਆਂ ਮੰਗਾਈਆਂ ਨੇ ਹੋਰ। ਅਤੇ ਕੁਰਸੀਆਂ ਘੱਟ ਗਈਆਂ ਸੀਗੀਆਂ, ਵਧੀਆ ਪ੍ਰੋਗਰਾਮ ਬਾਈ ਅਟੈਂਡ ਕਰ ਰਹੇ ਹਾਂਗੇ ਉਹਦੇ, ਛੋਟਾ ਮੋਟਾ ਐਂ ਲਾ ਲਓ ਜਿੰਨੀ ਜਗ੍ਹਾ 'ਚ ਆਪਣੀ ਵਰਕਸ਼ਾਪ ਬਣ ਰਹੀ ਹੈ ਨਵੀਂ, ਛੋਟਾ ਮੋਟਾ ਪ੍ਰੋਗਰਾਮ ਉਰੇ ਹੋ ਸਕਦਾ ਹੈਗਾ, 500-400 ਬੰਦੇ ਦਾ ਵਿਆਹ ਦਾ ਛੋਟੀ ਮੋਟੀ ਪਾਰਟੀ ਹੈ ਨਾ। ਅਤੇ ਬਹੁਤ ਵਧੀਆ ਲੱਗ ਰਿਹਾ ਬਾਈ, ਸਾਰੇ ਆਏ ਹੋਏ ਨੇ ਮੇਰੇ ਨਾਲ ਦੇ ਕਲੀਗ ਨੇ, ਮੇਰੇ ਸਾਰੇ ਨਾਲ ਦੇ ਮੇਰੇ ਮੁਲਾਜ਼ਮ ਨੇ, ਅਤੇ ਉਰੇ ਸਾਰਿਆਂ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਨੇ। ਅਤੇ ਵੀਡੀਓ ਤੁਹਾਨੂੰ ਪੂਰੀ ਕਰਦੇ ਹਾਂ ਆਪਾਂ, ਕਿਸੇ ਨੇ ਟਰੈਕਟਰ ਤਿਆਰ ਕਰਾਉਣਾ ਬਾਈ, ਜਿਹੜਾ ਮਰਜ਼ੀ ਸਾਡਾ ਸਕਰੀਨ 'ਤੇ ਨੰਬਰ ਆਉਂਦੇ ਹੀ ਹੈ, ਅਤੇ ਪਹਿਲਾਂ ਵੀ ਆ ਚੁੱਕਿਆ ਨੰਬਰ, ਜੇ ਕਿਸੇ ਨੇ ਕਰਾਉਣਾ ਤਸੱਲੀ ਨਾਲ ਟਰੈਕਟਰ ਤਿਆਰ ਕਰਾਂਗੇ, ਪਰ ਟਾਈਮ ਖੁੱਲ੍ਹਾ ਜਿਹਾ ਰੱਖਿਓ ਮਾੜਾ ਜਿਹਾ। ਅਤੇ ਦਿਲੋਂ ਧੰਨਵਾਦ ਬਾਈ, ਮਿਲਦੇ ਅਗਲੀ ਵੀਡੀਓ ਦੇ ਵਿੱਚ।